ਹਾਂਜੀ ਅਮਨਦੀਪ ਜੀ, ਕਦੋਂ ਹੋਇਆ ਸੀ ਤੁਹਾਡਾ ਮਿਨੀ ਗੈਸਟ੍ਰਿਕ ਬਾਈਪਾਸ? 15 ਅਗਸਤ 15 ਅਗਸਤ 7 ਮਹੀਨੇ ਹੋ ਗਿਆ ਨਾ? ਹਾਂਜੀ. ਕਿੰਨਾ ਵੇਟ ਸੀਗਾ ਤੁਹਾਡਾ ਆਪਰੇਸ਼ਨ ਤੋਂ ਪਹਿਲਾਂ? 114 ਕਿਲੋ 114 ਅਤੇ ਅੱਜ ਕਿੰਨਾ ਹੈ? 90 ਕਿਲੋ 90 ਅਤੇ ਆਲਮੋਸਟ 24 ਕਿਲੋ ਕੱਟ ਗਿਆ ਨਾ? ਹਾਂਜੀ. ਕੀ ਪ੍ਰੋਬਲਮਸ ਆਉਂਦੀਆਂ ਸੀ ਆਪਰੇਸ਼ਨ ਤੋਂ ਪਹਿਲਾਂ? ਸਾਹ ਚੜ੍ਹਦਾ ਸੀ ਬਹੁਤ ਜ਼ਿਆਦਾ. ਸਾਹ ਚੜ੍ਹਦਾ ਸੀ, ਮੈਂ ਜਿਵੇਂ ਵੀ ਮੰਜੀ 'ਤੇ ਸੌ ਨਹੀਂ ਸੀ ਸਕਦੀ, ਕੁਰਸੀ 'ਤੇ ਬੈਠੀ ਬੈਠੀ ਸੌਂਦੀ ਸਾਂ. ਓਕੇ. ਸਲੀਪ ਏਪਨੀਆ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ, ਬੈਠੇ ਬੈਠੇ ਸੁੱਤੇ ਪਿਆਂ ਨੂੰ ਉੱਠਣਾ ਪੈਂਦਾ ਸੀ, ਸਾਹ ਰੁਕ ਜਾਂਦਾ ਸੀ ਮੇਰਾ. ਓਕੇ ਓਕੇ. ਅਤੇ ਹੁਣ ਕਿੰਨਾ ਫਰਕ ਮਹਿਸੂਸ ਕਰਦੇ ਹੋ? ਹੁਣ ਤਾਂ ਕਾਫੀ ਜ਼ਿਆਦਾ ਫਰਕ ਹੈ. ਹੁਣ ਤਾਂ ਨਹੀਂ ਰਾਤ ਨੂੰ ਉੱਠ ਕੇ ਬੈਠਣਾ ਪੈਂਦਾ, ਹੁਣ ਤੁਸੀਂ ਲੇਟ ਕੇ ਸੋ ਸਕਦੇ? ਹਾਂਜੀ. ਠੀਕ ਹੈ. ਔਰ ਡਾਇਟ ਕਿੱਦਾਂ ਚੱਲਦੀ ਆ? ਕਿੰਨੇ ਫੁਲਕੇ ਖਾ ਲੈਂਦੇ ਇੱਕ ਵਾਰ ਵਿੱਚ? ਮੈਂ 1.5 ਫੁਲਕਾ ਖਾ ਲੈਂਦੀ ਹਾਂ, ਹੁਣ ਵੀ ਮਹੀਨਾ ਹੋ ਗਿਆ. ਤੁਸੀਂ ਡਾਇਟ ਆਪਣੀ ਇੱਦਾਂ ਵਧੀਆ ਰੱਖਣੀ ਹੈ, ਦੁੱਧ ਦਹੀਂ ਲੱਸੀ ਜ਼ਿਆਦਾ ਲੈਣਾ ਹੈ, ਨੋਨ ਵੈਜ ਖਾ ਲੈਂਦੇ ਹੋ? ਨਹੀਂ ਜੀ. ਠੀਕ ਹੈ. ਫਿਰ ਤੁਸੀਂ ਫਲ ਫਰੂਟ ਅਤੇ ਦੁੱਧ ਵਾਲੀਆਂ ਚੀਜ਼ਾਂ ਜ਼ਿਆਦਾ ਲੈਣੀਆਂ ਨੇ. ਔਰ ਮਲਟੀਵਾਈਟਮਿਨਸ ਲੈ ਰਹੇ ਹੋ ਜਿਹੜੀਆਂ ਗੋਲੀਆਂ ਚੱਲਦੀਆਂ ਨੇ ਮਲਟੀਵਾਈਟਮਿਨ? ਠੀਕ ਹੈ. ਉਹ ਵੀ ਰੈਗੂਲਰ ਰੱਖਣੀਆਂ, ਔਰ ਸਾਲ ਵਿੱਚ ਇੱਕ ਵਾਰ ਆਪਣੇ ਬਲੱਡ ਦੇ ਟੈਸਟ ਸ਼ੁਰੂ ਕਰਵਾਉਂਦੇ ਰਹਿਣਾ, ਤਾਂ ਕੋਈ ਡੈਫੀਸ਼ੀਐਂਸੀ ਹੋ ਜਾਂਦੀ ਹੈ ਤਾਂ ਆਪਾਂ ਨੂੰ ਪਤਾ ਲੱਗਦਾ ਰਹੇ. ਠੀਕ ਹੈ.